ਸਤਿ ਸ੍ਰੀ ਅਕਾਲ ਜੀ ਬੱਚਿਆ ਕੋ ਵਾਹਿਗੁਰੂ ਜੀ ਕਾ ਖਾਲਸਾ ਕਿੱਥੇ ਆ ਉਹ ਲੋ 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 ਆਪ ਸਭ ਦਾ ਧੰਨਵਾਦ ਤੁਸੀਂ ਚੱਲ ਕੇ ਆਏ ਹੋ ਪਰ ਤੁਹਾਨੂੰ ਤਾਂ ਮੇਜ ਕੁਰਸੀਆਂ ਦਿੱਤੇ ਸੀ ਤੁਸੀਂ ਖੜੇ ਹੋ ਗਏ ਆ ਇੱਕ ਧੰਨਵਾਦ ਪ੍ਰਸ਼ਾਸਨ ਦਾ ਜਿਹਨਾਂ ਨੇ ਆਪ ਦਾ ਨਵੇਂ ਸਾਲ ਤੁਹਾਡੇ ਲੇਖੇ ਲਾਉਣਾ ਹੈ ਜ਼ੋਰਦਾਰ ਤਾੜੀ ਇੱਕ ਪੰਜਾਬ ਪੁਲਿਸ ਦੇ ਨਾਂ ਤੇ ਪਰ ਇਹ ਟੇਬਲ ਲਾਇਆ ਛੋਟੇ ਵੀਰ ਆ ਤਾਂ ਪਿੱਛੇ ਵਾਲੇ ਨੂੰ ਵੀ ਥੋੜ੍ਹੇ ਜਿਹੇ ਦੇ ਦਿਓ ਜਗ੍ਹਾ ਕਿਉਂਕਿ ਪਿੱਛੇ ਲੇਡੀਜ਼ ਬੈਠੀਆਂ ਇਹ ਥੋੜ੍ਹਾ ਥੋੜ੍ਹਾ ਸੈਡ ਹੋ ਜਾਓ ਤਾਂ ਵਿੱਚ ਵਾਲੇ ਦੇਖ ਲੈਣਗੇ ਛੋਟੇ ਵੀਰ ਥੋੜ੍ਹੇ ਥੋੜ੍ਹੇ ਇੱਧਰ ਨੂੰ ਆ ਜਾਓ ਤੁਸੀਂ ਥੋੜ੍ਹੇ ਇੱਧਰ ਨੂੰ ਹੋ ਜਾਓ ਇਹ ਵਿੱਚ ਵਾਲੇ ਦੇਖ ਲੈਣਗੇ ਇੰਨਾ ਕੁ ਮੇਰਾ ਕਹਿਣਾ ਮੰਨ ਲਿਓ ਖੱਬੇ ਨੂੰ ਹੋ ਜਾਓ ਥੋੜ੍ਹੇ ਜਿਹੇ ਸੱਜੇ ਨੂੰ ਹੋ ਜਾਓ ਬਹਿ ਜਾਓ ਮੇਰੇ ਨਾਲ ਕੀ ਹੁੰਦਾ ਜਦੋਂ ਮੈਂ ਗਾਉਣ ਆਉਂਦਾ ਸਾਰੇ ਖੜੇ ਕਾਤੇ ਹੋ ਜਾਂਦੇ ਉਹ ਮੇਰਾ ਛੋਟਾ ਵੀਰ ਉੱਧਰ ਸਰਤਾਜ ਗਾਈ ਜਿੱਦਾਂ ਆਰਾਮ ਨਾਲ ਬੈਠੇ ਆ ਸਾਰੇ ਯਾਰ ਇਹ ਕੰਪਨੀ ਵਾਲਿਆਂ ਨੇ ਦੁਬਾਰਾ ਮੇਰਾ ਪ੍ਰੋਗਰਾਮ ਲਾਉਣਾ ਨਹੀਂ ਕਿਉਂਕਿ ਉਹਨਾਂ ਨੇ ਕਹਿਣਾ ਫਾਇਦਾ ਕੀ ਆ ਕੁਰਸੀਆਂ ਵੀ ਲਵਾਈਆਂ ਪਰਚੀਆਂ ਵੀ ਕੱਟੀਆਂ ਤੇ ਬੰਦੇ ਫੇਰ ਖੜੇ ਦੇ ਖੜੇ ਆ ਫਿਊਚਰ ਪਲੱਸ ਮਨੀਸ਼ ਸ਼ਰਮਾ ਜੀ ਇਹ ਮੈਨੇਜਮੈਂਟ ਕਿੱਦਾਂ ਦੀ ਹੋਊਗੀ ਤੁਹਾਡੀ ਖੜੇ ਖੜੇ ਸਾਰੇ ਖੜੇ ਹੋ ਕਦੇ ਕਦੇ ਮੇਰਾ ਸੱਚੀ ਹੋਣ ਜੀ ਕਰਦਾ ਵੀ ਮੈਂ ਆ ਰੀਲ ਜੀ ਉਹ ਖੜਦਿਆ ਕਰਾਂ ਯਾਰ ਗਾਉਣ ਆਇਆ ਹੀ ਨਾ ਫਿਰ ਹੁਣ ਜਿਹੜੀਆਂ ਫੈਮਲੀਆਂ ਬੈਠੀਆਂ ਉਹ ਤਾਂ ਮੈਨੂੰ ਸੌ ਸੌ ਗਾਲ ਕੱਢਣਗੇ ਤੋ ਵੀਰ ਬਣ ਕੇ ਆ ਪਿੱਛੇ ਹੁਣ ਬੀਬੀਆਂ ਨੂੰ ਦਿਖਦਾ ਨਹੀਂ ਕੋਈ ਸਰਦਾਰ ਉਹ ਪੰਡਿਤ ਜੀ ਇੱਧਰ ਆ ਜਾਓ ਖੱਬੇ ਨੂੰ ਆ ਜਾਓ ਹੋ ਜਾਓ ਮੇਰੀ ਜਾਨ ਹੋ ਜਾਓ ਕੋਈ ਨੀ ਮੈਂ ਤੇਰੇ ਜਜ਼ਬਾਤ ਸਮਝ ਲੈ ਮੈਨੂੰ ਪਤਾ ਤਾਂ ਵੀਡੀਓ ਵੀ ਬਣਾਉਣੀ ਉਹ ਨੈਟ ਤੇ ਵੀ ਪਾਉਣੀ ਮੈਨੂੰ ਪਤਾ ਪਰ ਥੋੜਾ ਥੋੜਾ ਵਿੱਚ ਗੈਪ ਛੱਡ ਦਿਓ ਪਿੱਛੇ ਵਾਲਿਆਂ ਨੂੰ ਵੀ ਦੇਖ ਲੈ ਮੇਰਾ ਵੀ ਲਵ ਯੂ ਆ ਚਲੋ ਜੀ ਹੁਣ ਇੱਕ ਮੇਰੀ ਬੇਨਤੀ ਹੈ ਵੀ ਜੇ ਖੜ ਗਏ ਤਾਂ ਖਰੂਦ ਨਾ ਪਾਇਓ ਨਹੀਂ ਤਾਂ ਉਹ ਡਿਪਟੀ ਸਾਹਿਬ ਖੜੇ ਆ ਐਸਪੀ ਸਾਹਿਬ ਇਹ ਸਪੈਸ਼ਲ ਆਇਆ ਇਹਨਾਂ ਨੇ ਬੰਦ ਕਰਾ ਦੇਣਾ ਚਲੋ